ਸੀ ਬੀਟੈਕ ਇਨ ਫਿਲਮ ਮੇਕਿੰਗ ਐਂਡ ਪ੍ਰੋਡਕਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲੇ ਚ। ਸੋ ਉੱਥੇ ਮੇਰੀ ਮੁਲਾਕਾਤ ਹੁੰਦੀ ਹੈ ਰੈਬੀ ਟਵਾਣਾ ਨਾਲ। ਫਸਟ ਈਅਰ ਦੇ ਵਿੱਚ ਅਸੀਂ ਇਕੱਠੇ ਬੈਚਮੇਟ ਰਹੇ ਹਾਂ, ਕਲਾਸਮੇਟ ਰਹੇ ਹਾਂ। ਪੰਜਾਬੀ ਯੂਨੀਵਰਸਿਟੀ ਤੋਂ ਹੀ ਐਕਟਰ ਮਿਲ ਗਏ। ਸੋ ਅਸੀਂ ਇੱਕ ਪਹਿਲਾ ਪਾਇਲਟ ਸ਼ੂਟ ਕੀਤਾ ਸੀਗਾ ਐਪੀਸੋਡ, ਉਹਦੇ ਵਿੱਚ ਐਕਟਰ ਵੀ ਅੱਧੇ ਕੁ ਹੋਰ ਸੀਗੇ। ਬੜੇ ਚੈਨਲਸ ਨੂੰ ਆਲਮੋਸਟ ਆਇਆ, ਬੜੇ ਕੀ ਸਾਰੇ ਚੈਨਲ ਨੂੰ ਦਿਖਾਇਆ। ਕਿਸੇ ਨੂੰ ਮਤਲਬ ਜੇ ਪਸੰਦ ਸਾਰਿਆਂ ਨੂੰ ਆਉਂਦਾ ਸੀ ਪਰ ਕੋਈ ਪੈਸੇ ਦੇ ਕੇ ਰਾਜੀ ਨਹੀਂ ਸੀਗਾ। ਜਦੋਂ ਦੂਜਾ ਤੀਜਾ ਐਪੀਸੋਡ ਆ ਕੇ ਮਤਲਬ ਪੂਰੀ ਬੱਲੇ ਬੱਲੇ ਹੋ ਗਈ ਨਾ ਪੰਜਾਬ 'ਚ ਵੀ ਹਾਂ ਆਈ ਆ ਸੀਰੀਜ਼, ਮੈਂ ਉਹਦਾ ਸੀਗਾ ਯੂਕੇ ਫਿਲਮ ਦੀ ਸ਼ੂਟ ਕਰ ਰਿਹਾ ਸੀਗਾ। ਜਦੋਂ ਮੈਂ ਏਅਰਪੋਰਟ 'ਤੇ ਉਤਰਿਆ ਅਤੇ ਮਤਲਬ ਤੁਸੀਂ ਲਾ ਲਓ ਵੀ ਮਸਾਂ ਪਹੁੰਚਿਆ ਮੈਂ ਗੱਡੀ ਤੱਕ। ਓਕੇ, ਸਭ ਕੁਛ ਆਪ ਹੀ ਕੀਤਾ ਸੀ। ਸੋ ਉਦੋਂ ਬਾਅਦ ਤਾਂ ਫਿਰ ਸੀਜ਼ਨ 2 ਦੇ ਵਿੱਚ ਹੋਰ ਪ੍ਰੋਫੈਸ਼ਨਲ ਹੋ ਗਏ, ਹੈ ਨਾ, ਸਾਰੀਆਂ ਟੀਮਾਂ ਇੱਧਰੋਂ ਉੱਧਰੋਂ ਆ ਗਈਆਂ। ਹੁਣ ਤੀਜਾ ਸੀਜ਼ਨ ਦੇਖੋ ਜੀ, ਹੋਪਸ। ਸੋ ਰੈਬੀ ਤਾਂ ਹੈ ਹੀ ਫਿਲਮ ਇੱਕ ਬਹੁਤ ਕਮਾਲ ਦਾ ਜੀ। ਉਹ ਤੁਸੀਂ ਕਹਿੰਦੇ ਹੋ ਨਾ ਵੀ ਨਵਜ ਫੜ ਲਈ, ਉਹਨੂੰ ਨਵਜ ਦਾ ਪਤਾ ਉਹਨੂੰ ਕਰੈਕਟਰ ਜਿਹੜਾ ਤੁਹਾਡੇ ਦਿਲ ਨੂੰ ਬਹੁਤ ਪਸੰਦੀਦਾ ਹੋਵੇ ਕੋਈ? ਸਾਰੇ ਹੀ ਨੇ ਜੀ, ਜੱਸਾ ਬਹੁਤ ਘੈਂਟ ਆ, ਬਿਨੇ ਬਹੁਤ ਘੈਂਟ ਆ, ਅਤੇ ਭੱਲਾ ਸਾਹਿਬ ਨਾਲ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਜਦੋਂ ਪੁਖਰਾਜ ਨੇ ਐਂਟਰੀ ਕਰਨੀ ਸੀ ਨਾ ਇਹ, ਸਾਨੂੰ ਕਹਿੰਦੇ ਸੀ ਵੈਬ ਸੀਰੀਜ਼ ਕਰਨੀ ਆ ਜੀ, ਅਤੇ ਕਹਿੰਦੇ ਮੈਂ ਮਨਾ ਕਰ ਦਿੱਤਾ ਸੀ ਜੀ, ਵੀ ਕਹੇ ਵੀ ਮੈਨੂੰ ਇਹ ਸੀਗਾ ਵੀ ਯਾਰ ਫਿਲਮਾਂ ਦੇ ਵਿੱਚ ਕਿਸੇ ਨਾ ਉਸ ਤਰੀਕੇ ਨਾਲ ਆਵੇ, ਹੈ ਨਾ, ਮੈਂ ਐਜ ਐਕਟਰ ਆਵੇ ਜਾਂ ਪਰ ਫਿਲਮਾਂ 'ਚ ਆਵੇ। ਬਟ ਜਦੋਂ ਅਸੀਂ, ਮੈਂ ਕੱਲ੍ਹ ਵੀ ਦੇਖ ਰਹੇ ਸੀ ਯਾਰ ਜਿਗਰੀ ਕਿਸੇ ਤਰੀਕੇ ਦਾ ਪਹਿਲਾ ਐਪੀਸੋਡ ਲਾਇਆ ਨਾ, ਜਦੋਂ ਤੁਸੀਂ ਐਂਟਰੀ ਲੈਂਦੇ ਆ ਉੱਥੇ ਪੀ ਟੂ ਪੀ ਕਨੈਕਸ਼ਨ ਐਕਸਪਲੇਨ ਕਰਦੇ, ਮਤਲਬ ਤੁਸੀਂ ਸ਼ੋਰ ਸੀਗੇ ਕਿਉਂਕਿ ਦੇਖੋ ਫਾਦਰ ਸਾਹਿਬ ਨੂੰ ਇਸ, ਕਿਉਂਕਿ ਲੈਜੈਂਡ ਹੈ ਨਾ ਐਡੇ ਵੱਡੇ, ਉਹਨਾਂ ਨੂੰ ਕਨਵਿੰਸ ਕਰਨਾ ਵੀ ਯਾਰ ਅਸੀਂ ਯਾਰ ਜਿਗਰੀ ਕਿਸੇ ਡਿਗਰੀ ਕਰਨੀ ਹੈ, ਉਹ ਥੋੜ੍ਹਾ ਜਿਹਾ ਮੈਂ ਜਾਣਨਾ ਚਾਹੂੰਗਾ ਉਹ ਸਟਾਰਟਿੰਗ ਫੇਸ। ਐਕਚੁਅਲੀ ਉਹ ਇੱਦਾਂ ਸੀਗਾ ਜੀ ਕਿ ਅਸੀਂ ਕਰ ਰਹੇ ਸੀ ਬੀਟੈਕ ਇਨ ਫਿਲਮ ਮੇਕਿੰਗ ਐਂਡ ਪ੍ਰੋਡਕਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ। ਸੋ ਉੱਥੇ ਮੇਰੀ ਮੁਲਾਕਾਤ ਹੁੰਦੀ ਹੈ ਰੈਬੀ ਟਵਾਣਾ ਨਾਲ। ਫਸਟ ਈਅਰ ਦੇ ਵਿੱਚ ਅਸੀਂ ਇਕੱਠੇ ਬੈਚਮੇਟ ਰਹੇ ਹਾਂ, ਕਲਾਸਮੇਟ ਰਹੇ ਹਾਂ। ਸੋ ਉਹਨੇ ਪਹਿਲੇ ਦਿਨ ਹੀ ਮੈਨੂੰ ਦੱਸਤਾ ਸੀਗਾ, ਕਹਿੰਦਾ ਯਾਰ ਵੀ ਅਸੀਂ ਨਾ ਇੱਕ ਸੀਰੀਜ਼ ਇੱਦਾਂ ਇੱਦਾਂ ਕਰਕੇ ਮੈਂ ਬਣਾਉਣੀ ਚਾਹੁੰਦਾ ਇੱਕ, ਉਦੋਂ ਟੀਵੀ ਸੀਰੀਅਲ ਕਹਿੰਦਾ ਹੁੰਦਾ ਸੀਗਾ ਵੀ ਟੀਵੀ ਸੀਰੀਜ਼ ਟਾਈਪ ਬਣਾਉਣੀ ਆ ਵਧੀਆ, ਅਤੇ ਉਹਨੇ ਮੈਨੂੰ ਸੁਣਾਇਆ ਵੀ ਸੀ ਇੱਦਾਂ ਕਾਲਜ ਲਾਈਫ 'ਤੇ ਇੱਦਾਂ ਦੀ ਮੈਂ ਬਣਾਉਣੀ ਚਾਹੁੰਦਾ। ਅਤੇ ਉਦੋਂ ਸਾਡੀ ਕਈ ਚਰਚਾਵਾਂ ਹੋਈਆਂ ਵੀ ਯਾਰ ਵੀ ਚੱਲ ਠੀਕ ਆ ਤੂੰ ਬਣਾ ਲਏਗਾ, ਹੁਣ ਵੀ ਇੱਕ ਅੱਧਾ ਕੋਈ ਚੱਲਦਾ ਹੋਣਾ ਪੀ ਟੀ ਸੀ ਪੰਜਾਬੀ 'ਤੇ ਜਾਂ ਕਿਤੇ ਹੋਰ ਚੱਲਦਾ ਹੋਣਾ, ਪਰ ਇਹ ਵੀ ਤਾਂ ਆਪਾਂ ਨੂੰ ਪਤਾ ਕਰਨਾ ਪੈਣਾ ਨਾ ਵੀ ਜਿੰਨੇ ਕੁ ਚੱਲ ਰਹੇ ਨੇ ਉਹ ਕਿਉਂ ਨਹੀਂ ਇੰਨੇ ਪਾਪੂਲਰ ਹੈਗੇ, ਕਿਉਂ ਨਹੀਂ ਚੱਲ ਰਹੇ ਉਹ ਜੀ। ਸੋ ਉਹਦਾ ਰੀਜ਼ਨ ਕਰਦੇ ਕਰਦੇ ਪਹਿਲਾ ਸਾਲ ਲੰਘ ਗਿਆ, ਦੂਜਾ ਲੰਘ ਗਿਆ, ਤੀਜਾ ਲੰਘ ਗਿਆ, ਤੀਜੇ ਦੇ ਵਿਚਾਲੇ ਜੇ ਨਾ ਆ ਕੇ ਸਾਡੀ ਟੀਮ ਜਿਹੜੇ ਸਾਡੇ ਦੋਸਤ ਮਿੱਤਰ ਸੀਗੇ ਬੀ ਟੈਕ ਫਿਲਮ ਮੇਕਿੰਗ ਦੇ, ਉਹ ਸਾਡੀ ਇੱਕ ਟੀਮ ਫੋਰਮ ਹੋ ਗਈ, ਪੰਜਾਬੀ ਯੂਨੀਵਰਸਿਟੀ ਤੋਂ ਹੀ ਐਕਟਰ ਮਿਲ ਗਏ। ਸੋ ਅਸੀਂ ਇੱਕ ਪਹਿਲਾ ਪਾਇਲਟ ਸ਼ੂਟ ਕੀਤਾ ਸੀਗਾ ਐਪੀਸੋਡ, ਉਹਦੇ ਵਿੱਚ ਐਕਟਰ ਵੀ ਅੱਧੇ ਕੁ ਹੋਰ ਸੀਗੇ, ਓਕੇ, ਸੇਮ ਨਹੀਂ ਸੀਗੇ। ਅਤੇ ਉਹ ਜਦੋਂ ਸ਼ੂਟ ਕੀਤਾ ਸੀ ਸਾਨੂੰ ਇੱਦਾਂ ਲੱਗਿਆ ਯਾਰ ਵੀ ਇਹ ਵਧੀਆ ਬਣ ਸਕਦਾ ਅਤੇ ਬਣਿਆ ਵੀ ਬੜਾ ਸੋਹਣਾ, ਅਤੇ ਬੜੇ ਚੈਨਲਸ ਨੂੰ ਆਲਮੋਸਟ ਆਇਆ, ਬੜੇ ਕੀ ਸਾਰੇ ਚੈਨਲ ਨੂੰ ਦਿਖਾਇਆ, ਕਿਸੇ ਨੂੰ ਮਤਲਬ ਜੇ ਪਸੰਦ ਸਾਰਿਆਂ ਨੂੰ ਆਉਂਦਾ ਸੀ ਪਰ ਕੋਈ ਪੈਸੇ ਦੇ ਕੇ ਰਾਜੀ ਨਹੀਂ ਸੀਗਾ, ਜਾਂ ਕਿਸੇ ਨੂੰ ਐਂ ਸੀਗਾ ਵੀ ਇਹੀ ਸੀਗਾ ਵੀ ਨਵੇਂ ਨੇ ਵੀ ਐਡਾ ਐਡਾ ਕੀ ਹੋਣਾ ਇਹਦਾ, ਵੀ ਹਾਂ ਹੈਗੀ ਚੀਜ਼ ਇੱਦਾਂ ਠੀਕ ਹੈ। ਸੋ ਕਰਦੇ ਕਰਾਉਂਦੇ ਵੀ ਜਦੋਂ ਸਾਰਿਆਂ ਤੋਂ ਧੱਕੇ ਧੁੱਕੇ ਖਾ ਲਏ, ਫਿਰ ਇੱਦਾਂ ਹੋਇਆ ਕਿ ਵੀ ਅਖੀਰ ਨੂੰ ਇਹੀ ਸੋਚਿਆ ਵੀ ਅਸੀਂ, ਹਾਲਾਂਕਿ ਡੈਣ ਨੂੰ ਮੈਂ ਵਿੱਚ ਵਿੱਚ ਦਿਖਾਈ ਜਾਂਦਾ ਹੁੰਦਾ ਸੀ ਜਿੰਨੇ ਐਡਿਟ ਹੋ ਜਾਂਦੇ ਸੀਗੇ, ਉਦੋਂ ਬਾਅਦ ਪਾਇਲਟ ਤੋਂ ਬਾਅਦ ਕਿਉਂਕਿ ਅਸੀਂ ਫਿਰ ਦੂਜੀ ਪ੍ਰੋਪਰ ਐਕਟਰਸ ਲੈ ਕੇ ਸ਼ੁਰੂ ਕਰਤੀ ਸੀਰੀਜ਼, ਅਤੇ ਪਹਿਲਾਂ 7 ਐਪੀਸੋਡ ਬਣਾਏ ਸੀਗੇ, ਓਕੇ, ਅਤੇ ਅਸੀਂ ਦੇਖਿਆ ਸੀਗਾ ਵੀ ਦੇਖ ਲਾਂਗੇ ਵੀ ਕੀ ਬਣਦਾ ਵੀ ਆਜੂਗੀ ਵੀ ਦੇਖੀ ਜਾਊਗੀ। ਤਾਂ ਜਦੋਂ ਅਸੀਂ ਫਿਰ ਆਹ ਹੋ ਗਿਆ ਵੀ ਅਸੀਂ ਯੂਟਿਊਬ 'ਤੇ ਪਾਉਣੀ ਆ, ਜਦੋਂ ਯੂਟਿਊਬ 'ਤੇ ਪਾਈ ਤਾਂ ਘੁੰਮਾਂ ਪੈ ਗਈਆਂ ਸਾਰੇ ਪਾਸੇ, ਫਿਰ ਸਾਨੂੰ ਬਿਪਤਾ ਪੈ ਗਈ, 7 ਐਪੀਸੋਡ ਸ਼ੂਟ ਕੀਤੇ ਹੋਏ ਸੀਗੇ, ਫਿਰ ਨਾਲ ਹੀ ਸ਼ੁਰੂ ਕੀ, ਕਿਉਂਕਿ ਜਦੋਂ ਰਿਲੀਜ਼ ਹੋ ਕੇ ਜਦੋਂ ਦੂਜਾ ਤੀਜਾ ਐਪੀਸੋਡ ਆ ਕੇ ਮਤਲਬ ਪੂਰੀ ਬੱਲੇ ਬੱਲੇ ਹੋ ਗਈ ਨਾ ਪੰਜਾਬ 'ਚ ਵੀ ਹਾਂ ਆਈ ਆ ਸੀਰੀਜ਼, ਮੈਂ ਉਦੋਂ ਸੀਗਾ ਯੂਕੇ ਫਿਲਮ ਦੀ ਸ਼ੂਟ ਕਰ ਰਿਹਾ ਸੀਗਾ, ਓਕੇ, ਅਤੇ ਜਦੋਂ ਮੈਂ ਵਾਪਸ ਆਇਆ ਉਦੋਂ 6ਵਾਂ 7ਵਾਂ ਐਪੀਸੋਡ ਚੱਲ ਰਿਹਾ ਸੀਗਾ, 6ਵਾਂ ਪਤਾ ਨਹੀਂ 5ਵਾਂ 6ਵਾਂ ਕੋਈ ਇਹੋ ਜਿਹਾ ਚੱਲ ਰਿਹਾ ਸੀਗਾ, ਅਤੇ ਉਦੋਂ ਮੈਨੂੰ ਪਤਾ ਲੱਗਿਆ ਕਿ ਇਹ ਚੀਜ਼ ਕਿੰਨੀ ਕੁ ਜ਼ਿਆਦਾ ਲੋਕਾਂ ਦੇ ਮਨਾਂ 'ਚ ਘਰ ਕਰ ਚੁੱਕੀ ਹੈ। ਜਦੋਂ ਮੈਂ ਏਅਰਪੋਰਟ 'ਤੇ ਉਤਰਿਆ ਅਤੇ ਮਤਲਬ ਤੁਸੀਂ ਲਾ ਲਓ ਵੀ
ਮਸਾ ਪਹੁੰਚਿਆ ਮੈਂ ਗੱਡੀ ਤੱਕ ਓਕੇ ਮਤਲਬ ਐਸਾ ਹਾਲ ਹੋ ਗਿਆ ਸੀਗਾ ਉਹਦਾ ਸੋ ਉਹ ਤਾਂ ਬਲੇਸਿੰਗ ਸੀਗੀ ਜੀ ਕਿ ਯਾਰ ਜਿਗਰੀ ਉਹ ਤੋਂ ਬਾਅਦ ਕਈ ਰਾਹ ਖੁੱਲੇ ਬਹੁਤ ਵੈਬ ਸੀਰੀਜ਼ ਸ਼ੁਰੂ ਹੋਈਆਂ ਸੋ ਡੈਡ ਵੀ ਇਦਾਂ ਹੀ ਹੌਲੀ ਹੌਲੀ ਉਹ ਉਹਨਾਂ ਨੂੰ ਇਹ ਨਹੀਂ ਸੀਗਾ ਉਹਨਾਂ ਨੂੰ ਇਹ ਸੀਗਾ ਵੀ ਜਿੰਨਾ ਟਾਈਮ ਲੱਗ ਰਿਹਾ ਇਹਦੇ ਨਾਲ ਤੂੰ ਇੰਨੀਆਂ ਫਿਲਮਾਂ ਕਰ ਸਕਦਾ ਸੀ ਇੰਨੇ ਟਾਈਮ ਸਪੈਂਡ ਕਰ ਸਕਦਾ ਸੋ ਪਰ ਉਹੀ ਹੈ ਨਾ ਵੀ ਸਾਡੀ ਪ੍ਰੋਫੈਸ਼ਨਲ ਨਹੀਂ ਸੀਗੀ ਟੀਮ ਹੈ ਨਾ ਬੱਚੇ ਸੀਗੇ ਸਾਰੇ ਤੇ ਉਹ ਹੌਲੀ ਹੌਲੀ ਕਰਕੇ ਐਡਿਟ ਜਿੰਨਾ ਕੋਈ ਟੱਕਰਾਂ ਮਾਰ ਕੇ ਆਪ ਹੀ ਕਰ ਰਹੇ ਸੀ ਸਾਰਾ ਕੁਛ ਸਭ ਕੁਛ ਆਪ ਹੀ ਕੀਤਾ ਸੀ ਸੋ ਉਦੋਂ ਬਾਅਦ ਤਾਂ ਫਿਰ ਸੀਜ਼ਨ 2 ਦੇ ਵਿੱਚ ਹੋਰ ਪ੍ਰੋਫੈਸ਼ਨਲ ਹੋ ਗਏ ਹੈ ਨਾ ਸਾਰੀਆਂ ਟੀਮਾਂ ਇੱਧਰੋਂ ਉੱਧਰੋਂ ਆ ਗਈਆਂ ਹੁਣ ਤੀਜਾ ਸੀਜ਼ਨ ਦੇਖੋ ਜੀ ਹੋਪ ਸੋ ਇਸ ਸਾਲ 'ਚ ਸ਼ੁਰੂ ਹੋ ਜੂਗਾ ਇਹ ਸਾਰਿਆਂ ਦਾ ਕੁਐਸਚਨ ਬਹੁਤ ਰਹਿੰਦਾ ਮੈਂ ਕਹਿੰਦਾ ਵੀ ਦੇਖੋ ਕਾਫੀ ਟਾਈਮ ਹੋ ਗਿਆ ਉਸ ਚੀਜ਼ ਨੂੰ ਲੈ ਕੇ ਬਟ ਹਜੇ ਵੀ ਹੁਣ ਕਮੈਂਟਸ ਤੁਹਾਨੂੰ ਮਿਲ ਜਾਏਗਾ ਲੋਕੀ ਦਿਨ ਵੀ ਯਾਰ ਜਾਜਗਰੀ ਸੁਤਰੀ ਦਾ ਤੀਜਾ ਸੀਜ਼ਨ ਕਦੋਂ ਆਊਗਾ ਰਵੀ ਭਾਈ ਨੇ ਪੁੱਛਿਆ ਰਵੀ ਭਾਈ ਕਹਿੰਦੇ ਯਾਰ ਕਾਸਟ ਤੋਂ ਪੁੱਛਿਆ ਕਰੋ ਕਹਿੰਦੇ ਸਾਰੇ ਇਕੱਠੇ ਕਰਨੇ ਬਹੁਤ ਔਖੇ ਕੋਈ ਬਾਹਰ ਵੱਗ ਗਿਆ ਕੋਈ ਕਿਤੇ ਚਲ ਗਿਆ ਐਕਚੁਅਲੀ ਉਹੀ ਹੈ ਜੀ ਬਹੁਤ ਚੀਜ਼ਾਂ ਹੁੰਦੀਆਂ ਨੇ ਕਾਸਟ ਦਾ ਇਸ਼ੂ ਤਾਂ ਚਲੋ ਉਹ ਤਾਂ ਆਊ ਵੀ ਜਾਂਦੇ ਨੇ ਪਰ ਚੱਕਰ ਇਹ ਹੈ ਵੀ ਤੁਸੀਂ ਜਦੋਂ ਤੁਹਾਡੇ ਸਪੋਂਸਰਸ ਹੋ ਗਏ ਹੈ ਨਾ 20 ਚੀਜ਼ਾਂ ਹੁੰਦੀਆਂ ਤੁਸੀਂ ਸਾਰਿਆਂ ਨੂੰ ਇਕੱਠਾ ਕਰਨਾ ਫਿਰ ਬਹੁਤ ਚੀਜ਼ਾਂ ਹੁੰਦੀਆਂ ਨਾ ਤੁਸੀਂ ਸਾਰਾ ਜਦੋਂ ਆਪ ਪ੍ਰੋਡਿਊਸ ਕਰਨਾ ਹੁਣ ਰੈਬੀ ਨੇ ਬਹੁਤ ਚੀਜ਼ਾਂ ਮੈਨੇਜ ਕਰਨੀਆਂ ਪੈਂਦੀਆਂ ਇਹ 'ਚ ਸਪੋਂਸਰ ਕਿਹੜਾ ਹੋਊਗਾ ਕਿਹੜਾ ਕਿੱਥੇ ਸ਼ੁਰੂ ਕਰਨਾ ਉਦੋਂ ਬਾਅਦ ਹੋਰ ਰਾਈਟਸ ਕਿਸੇ ਨੂੰ ਦੇਣੇ ਨੇ ਨਹੀਂ ਬਹੁਤ ਚੀਜ਼ਾਂ ਹੁੰਦੀਆਂ ਉਹ ਪਹਿਲਾਂ ਸਾਰੀਆਂ ਸੌਰਟ ਕਰਨੀਆਂ ਪੈਂਦੀਆਂ ਨੇ ਹੁਣ ਰੈਬੀ ਬਾਈ ਨੇ ਜਾ ਚੱਲੇ ਬਾਹਰ ਵੀ ਬਣਾਈ ਦੇਖੀ ਸੀ ਉਹ ਵੀ ਬਹੁਤ ਖੂਬ ਉਹ ਤਾਂ ਕਮਾਲ ਦੀ ਹੈ ਜੀ ਸੋ ਰੈਬੀ ਤਾਂ ਹੈ ਹੀ ਫਿਲਮ ਮੇਕਰ ਬਹੁਤ ਕਮਾਲ ਦਾ ਜੀ ਉਹ ਉਹ ਤੁਸੀਂ ਕਹਿੰਦੇ ਹੋ ਨਾ ਵੀ ਨਬਜ ਫੜ ਲਈ ਉਹਨੂੰ ਨਬਜ ਦਾ ਪਤਾ ਉਹਨੂੰ ਫੜੇ ਹੁਣ ਇੱਕ ਇੱਕ ਖੂਬਸੂਰਤੀ ਵੀ ਯਾਦ ਚੱਲੇ ਬਾਹਰ ਤੇ ਵੀ ਇਹ ਨਹੀਂ ਉਹਨਾਂ ਨੇ ਕਿਹਾ ਵੀ ਹੁਣ ਤਾਂ ਐਸਟੈਬਲਿਸ਼ ਹੈਗਾ ਟ੍ਰੋਲ ਪੰਜਾਬੀ ਬਹੁਤ ਵੱਡਾ ਵੀ ਕਿਸੇ ਆਰਟਿਸਟ ਨੂੰ ਲੈ ਸਕਦੇ ਸੀ ਉਹ 'ਚ ਉਹਨੇ ਸਾਰੀ ਨਵੀਂ ਕਾਸਟ ਲਈ ਉਹ ਤਾਂ ਹੈ ਹੀ ਹੈ ਜੀ ਐਕਚੁਅਲੀ ਉਹ ਮੈਂ ਕਹਿ ਸਕਦਾ ਉਹ ਸਕ੍ਰੈਚ ਤੋਂ ਉਹ ਇੱਕ ਬਿਲਡਰ ਹੈ ਉਹ ਭਾਵੇਂ ਚੈਨਲ ਹੋਵੇ ਭਾਵੇਂ ਉਹ ਸੀਰੀਜ਼ ਹੋਵੇ ਭਾਵੇਂ ਉਹ ਐਕਟਰ ਹੋਵੇ ਭਾਵੇਂ ਉਹ ਸਟੋਰੀ ਹੋਵੇ ਉਹ ਆਪ ਬਣਾਉਂਦਾ ਸੋ ਉਹਦਾ ਹੀ ਉਹਨੂੰ ਫਲ ਮਿਲਦਾ ਜੀ ਉਹਦੇ ਵਿੱਚ ਇੱਕ ਕਰੈਕਟਰ ਜਿਹੜਾ ਤੁਹਾਡੇ ਦਿਲ ਨੂੰ ਬਹੁਤ ਪਸੰਦੀਦਾ ਹੋਵੇ ਕੋਈ ਸਾਰੇ ਹੀ ਨੇ ਜੀ ਜੱਸਾ ਬਹੁਤ ਘੈਂਟ ਆ ਬਿਨੇ ਬਹੁਤ ਘੈਂਟ ਆ ਨਵਕਿਰਨ ਜੀ ਬਹੁਤ ਵਧੀਆ ਨੇ ਚੇਸ਼ਟਾ ਬਹੁਤ ਵਧੀਆ ਸਾਰੇ ਬਹੁਤ ਘੈਂਟ ਨੇ ਜੀ ਤੇ ਭਾਜੀ ਥੈਂਕ ਯੂ ਸੋ ਮਚ ਤੁਸੀਂ ਆਪਣਾ ਟਾਈਮ ਦੇ ਤਾਂ ਬੈਸਟ ਆਫ ਲੱਕ ਫੋਰ ਉਡੀਕਾ ਸੋ ਪਲੀਜ਼ 14 ਤਰੀਕ ਨੂੰ ਉਡੀਕਾ ਤੇਰੀਆਂ ਦੇਖਣਾ ਨਾ ਭੁੱਲਿਓ ਸਿਨੇਮਾ ਘਰਾਂ 'ਚ ਉਡੀਕੋਗੇ ਸਾਰੇ ਤੁਹਾਨੂੰ ਤੁਸੀਂ ਫੈਮਲੀ ਦੇ ਨਾਲ ਪਹੁੰਚਣਾ 14 ਅਪ੍ਰੈਲ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ